ਜਿਸ ਤਰ੍ਹਾਂ ਆਪਾਂ ਦੇਖ ਪਾ ਰਹੇ ਸੀ ਕਾਫੀ ਦਿਨਾਂ 'ਚ ਜੋ ਤਾਪਮਾਨ ਆ ਕਾਫੀ ਵਧਿਆ ਪਿਆ ਸੀ ਅਤੇ ਹੁਣ ਜੋ ਕਈ ਸ਼ਹਿਰਾਂ ਦੇ ਵਿੱਚ ਜੋ ਬਰਸਾਤ ਆਈ ਹੈ ਇਸ ਦੇ ਨਾਲ ਥੋੜ੍ਹਾ ਬਹੁਤਾ ਤਾਪਮਾਨ ਦੇ ਵਿੱਚ ਗਿਰਾਵਟ ਆਈ ਹੈ। ਆਪਾਂ ਦੇਖ ਰਹੇ ਹਾਂ ਕਿਸ ਤਰ੍ਹਾਂ ਕਿ ਇਸ ਦੇ ਨਾਲ ਇਨਸਾਨਾਂ ਨੂੰ ਵੀ ਕੁਛ ਰਾਹਤ ਮਿਲੇਗੀ ਅਤੇ ਬਨਸਪਤੀ ਵੀ ਹੈ ਜੋ ਉਹ ਵੀ ਪਾਣੀ ਬਰਸਣ ਤੋਂ ਬਾਅਦ ਕਿਵੇਂ ਝੂਮ ਰਹੀ ਹੈ। ਆਪਾਂ ਮਹਿਸੂਸ ਕਰ ਰਹੇ ਹਾਂ ਕਿ ਜੋ ਤਾਪਮਾਨ ਸੀ ਇਸ ਦੇ ਘਟਣ ਦੇ ਨਾਲ ਆਪਾਂ ਨੂੰ ਸਾਰਿਆਂ ਨੂੰ ਕੁਛ ਰਾਹਤ ਮਿਲੇਗੀ। ਧੰਨਵਾਦ।